पूजा इस करके करनी है, अपने साई नूं रजा सका। सत्संगत पूजा एक ऐसा समर्पण है जिस विच मैं मेरी अते दुविधा नहीं हुंदी। फिर पुजारी का एक निश्चा बनेगा, तुद सब किश मैनों सौंपिया जां तेरा बंदा। कबीर मेरा मुझ में किछ नहीं, जो किछ है सो तेरा। फिर पूजा करने वाला इत्थे टिकेगा, हों तेरा तू हमारा। ऐसा समर्पण, तन मन धन सब सौंप गुरु को, हुक्म मनिए पाई आखो वाहेगुरु। एक सवाल पैदा हो गया, जिस निरंकार की असी पूजा करनी है कि उसकी होने ते विश्वास है। अज संसार ते असी श्रद्धा बनाई बैठे हैं जिसने रहना नहीं, जेड़ा निरंकार आदि तो है, हुण भी है, सदा सदा रहेगा, उस ते शक करी बैठे हैं, पता नहीं रब है कि नहीं। पहला नुकता, जे ये विश्वास बन जाए रब तो बिना कुछ भी नहीं है, फिर धर्म की साधना रब होएगी। ठाकुर कै सेवक कै मन प्रतीत, जे विश्वास नहीं प्राप्ति भी नहीं, जे सारी क्रिया साड़ी वेस्ट हो रही है। जाकै हृदय विश्वास प्रभ आया, तत ज्ञान तिस मन प्रगटाया। सिखी दी डेफिनेशन ही विश्वास, फेथ है, भरोसा। जे जाकै मन गुर की प्रतीत, तिस जन आवै हर प्रभ चीत। रब उन्हां दे चेते च वसेगा जिन्हां नूं गुरु ते भरोसा हो जाए। है तू होवनहार, अगम अगाध ऊच अपार। ये पंक्तियां विश्वास पैदा करन लई ने। तू धन गुरु ग्रंथ साहिब दे दर ते आई, मत्था टेकी, मैं रब नूं मत्था टेक रहा, इतना विश्वास हो जाए। गुर परमेश्वर एको जान, सिख ले गुरु अते रब विच कोई अंतर नहीं है। फिर गुरु का अनुभव होएगा। सिदक कर सिजदा, सिदक भरोसा। मन कर मकसूद, जै तिर देखा तै तिर मौजूद। रब तो हर घर हाजर नाजर है, पर उन्हां लई जिन्हां ने भरोसा रखे है, जिन्हां सिदक रखे है। तुसी 100 वार इत्थे आके मत्था टेक जाओ, जे गुरु ते विश्वास ना, मैं रब दे दर ते चले हाँ, यो रब जे खाली दे खाली रहोगे, कुछ नहीं जे मिलना तुहानू। सतगुर की प्रतीत ना आईया, कि धन गुरु ग्रंथ साहिब ते निश्चा नहीं बनिया। शब्द ना लागो पाओ, उस नूं सुख ना उपजै, भावें 100 गेड़ा आवो जाओ। तू 100 वार आके इत्थे चला जा, गुरु ने तेरा विश्वास देखना है, भरोसा देखना है। दसां गुरुआं दा इतिहास पढ़ लो, केवल सिख दे अंदर विश्वास क्रिएट करन लई है, भरोसा बन जाए, भरोसा तुहानूं उतार देगा। सुलखणी अंदर भरोसा सी, 7 पुत्रां दी दात लै गई। प्रेमे कोड़ी अंदर विश्वास सी, धन गुरु अमरदास समरथ ने, मैं उहनां दे दर ते चलिया, खाली नहीं बुड़ांगा, जीवन बन गया। ठाकुर के सेवक का मन प्रतीत, पहला निश्चय बन जाए रब है, रब तो बिना कुछ भी नहीं है। ते दूसरी गल, जिस दी असी पूजा करनी है वह रहिंदा कित्थे है, ये भी भुलेखे ने। कई कहिंदा 7वें आकाश ते बैठा है, ते भुलेखे दूर कीते धन गुरु ग्रंथ साहिब ने। पुछिए बापू नूं कित्थे रहिंदा है। कट कट मैं हर जू बसै, संतन कहे ओ पुकार। उची उची कहिंदे ने, उह सारिआं दे दिलां च बैठा जे। फिर सामने वाले च उसे नूं देख, क्यों ईरखा कर रहे हैं, किस नाल साड़ा कर रहे हैं, किस दी निंदिया कर रहे हैं, किस नूं माड़ा बोल बोल रहे हैं। उह तां सारिआं दे विच बैठा है, उसे दा दिल दुखदा ना, किस नूं कठोर शब्द बोलदा है। सबै कट राम बोलै, रामा बोलै, राम बिना को बोलै रे। बार बार समझाया नुकता है, जदों समझ आ जाई रब ही है सब कुछ,
ਅਤੇ ਉਹ ਬੈਠਾ ਸਾਰਿਆਂ ਦੇ ਦਿਲਾਂ 'ਚ। ਕੀ ਹੋਏਗਾ? ਕੱਟ ਅੰਤਰ ਪੂਜਾ ਹੋਏ ਫਿਰ ਤੁਹਾਡੇ ਅੰਦਰ ਹੀ ਪੂਜਾ ਆਰੰਭ ਹੋ ਜਾਏਗੀ, ਕਿਤੇ ਬਾਹਰ ਭਟਕਣ ਦੀ ਲੋੜ ਨਹੀਂ ਜੇ। ਤਨ ਮਨ ਅਰਪੋਂ ਪੂਜ ਚੜਾਵੋ, ਫਿਰ ਤਾਂ ਸਮਰਪਣ ਕਰਦੇ ਹਾਂ, ਗੁਰ ਪ੍ਰਸਾਦ ਨਿਰੰਜਨ ਪਾਵੋ, ਆਖੋ ਵਾਹਿਗੁਰੂ। ਅੱਜ ਸ਼ਬਦ ਵਿੱਚ ਵੀ ਸਤਿਗੁਰੂ ਜੀ ਸਮਝਾ ਰਹੇ ਨੇ ਕੁਛ, ਸੰਸਾਰ ਚੰਦਨ ਲੈ ਕੇ ਪੂਜਾ ਕਰ ਰਿਹਾ, ਕੋਈ ਕੇਸਰ ਲਾ ਲਿਆ, ਕਹਿੰਦੇ ਮੇਰੀ ਪੂਜਾ ਕੀ ਹੈ? ਤੇਰਾ ਨਾਮ ਕਰੀ ਚਣਨਾਠੀਆ, ਤੇਰਾ ਨਾਮ ਹੀ ਮੇਰੇ ਲਈ ਚੰਦਨ ਬਣ ਜਾਏ, ਆਖੋ ਵਾਹਿਗੁਰੂ। ਜੇ ਮਨ ਉਰਸਾ ਹੋਏ, ਉਰਸਾ ਕਹਿੰਦੇ ਚੰਦਨ ਕਸਾਉਣ ਵਾਲਾ ਪੱਥਰ ਜਿਸ 'ਤੇ ਚੰਦਨ ਕਸਾਈ ਜਾਏ, ਅਤੇ ਮਨ ਬਣਾ ਲਓ ਪੱਥਰ। ਕਰਨੀ ਕੁੰਗੂ ਜੇ ਰਲੈ, ਕਰਨੀ ਕਹਿੰਦੇ ਉੱਚਾ ਆਚਰਣ, ਸੰਸਾਰ ਚੰਦਨ ਦੇ ਵਿੱਚ ਕੇਸਰ ਲਾ ਲਿਆ, ਆਹ ਪੂਜਾ ਕਰਨ ਟੱਲਿਆਂ ਦੀ। ਅਤੇ ਬਾਬਾ ਨਾਨਕ ਕਹਿੰਦੇ ਮੈਨੂੰ ਕਿਸੇ ਚੰਦਨ ਦੀ ਲੋੜ ਨਹੀਂ, ਕਿਸੇ ਬਾਹਰ ਮੁਖੀ ਕੇਸਰ ਦੀ ਲੋੜ ਨਹੀਂ, ਆਹ ਕਰੈਕਟਰ ਹੀ ਮੇਰੇ ਲਈ ਕੇਸਰ ਬਣ ਜਾਏ, ਉੱਚਾ ਆਚਰਣ ਹੀ ਮੇਰੇ ਲਈ ਕੇਸਰ ਬਣ ਜਾਏ। ਨਾਮ ਚੰਦਨ, ਮਨ ਬਣ ਜਾਏ ਪੱਥਰ, ਅਤੇ ਉੱਚਾ ਆਚਰਨ ਬਣ ਜਾਏ ਕੇਸਰ। ਕੱਟ ਅੰਤਰ ਪੂਜਾ ਹੋਏ, ਪੂਜਾ ਤਾਂ ਆਰੰਭ ਹੋ ਗਈ ਹੈ ਤੁਹਾਡੇ ਅੰਦਰ ਹੀ। ਪੂਜਾ ਕੀਚੈ ਨਾਮ ਤੇ ਆਈ ਹੈ, ਗੁਰਸਿੱਖੀ ਅੰਦਰ ਪੂਜਾ ਜੇ, ਵਾਹਿਗੁਰੂ ਵਾਹਿਗੁਰੂ ਜਪਣਾ, ਇਹ ਉਹ ਪੂਜਾ ਜੇ ਰੱਬ ਦੀ। ਬਿਨ ਨਾਮੈ ਪੂਜ ਨਾ ਹੋਏ, ਜੇ ਸਿਮਰਨ ਨਹੀਂ ਫਿਰ ਕੋਈ ਪੂਜਾ ਨਹੀਂ ਅਸੀਂ ਕੀਤੀ, ਸਿਮਰਨ ਹੀ ਪੂਜਾ ਉਸਦੀ। ਬਾਹਰ ਦੇਵ ਪਖਾਲੀ ਹੈ, ਆ ਬਾਹਰੋਂ ਤਨ ਤੇ ਪਾਣੀ ਪਾਈ ਜਾ ਰਹੇ ਨੇ। ਧੋਣਾ ਮਨ ਨੂੰ ਸੀ ਮਨ ਮੈਲਾ, ਸਭ ਕੁਛ ਮੈਲਾ, ਤਨ ਤੋਤੈ ਮਨ ਹੱਛਾ ਨਾ ਹੋਏ, ਧੋਣਾ ਮਨ ਨੂੰ ਸੀ। ਜੇ ਮਨ ਧੋਵੈ ਕੋਈ ਤੇ ਮਨ ਕਿਵੇਂ ਧੋਤਾ ਜਾਂਦਾ ਹੈ? ਗਿਆਨ ਮਹਾਰਸ ਨਾਈਐ ਭਾਈ, ਮਨ ਤਨ ਨਿਰਮਲ ਹੋਏ, ਆਖੋ ਵਾਹਿਗੁਰੂ। ਗੁਰੂ ਦੇ ਗਿਆਨ ਰੂਪੀ ਸਰੋਵਰ ਦੇ ਵਿੱਚ ਚੁੱਭਾ ਲਾ, ਫਿਰ ਤੇਰਾ ਮਨ ਵੀ ਸ਼ੁੱਧ ਹੋਏਗਾ, ਤੇਰਾ ਤਨ ਵੀ ਨਿਰਮਲ ਹੋਏਗਾ। ਜੇ ਮਨ ਧੋਵੈ ਕੋਈ, ਜਿਨ੍ਹਾਂ ਨੇ ਸ਼ਬਦ ਦੀ ਵਿਚਾਰ ਕਰਕੇ, ਗੁਰਬਾਣੀ ਦੀ ਅਭਿਆਸ ਕਰਕੇ ਆਪਣੇ ਮਨ ਨੂੰ ਧੋ ਲਿਆ, ਆਹ ਦੇਖੋ ਝੂਠ ਲਹੈ, ਹੁਣ ਉਤਰੀ ਝੂਠ। ਜੀਓ ਮਾਂਜੀਐ, ਹੁਣ ਤਾਂ ਅੰਦਰਲਾ ਮਾਂਜਿਆ ਗਿਆ। ਸੰਤ ਸਭਾ ਮਨ ਮਾਂਜੀਐ ਭਾਈ, ਇੱਥੇ ਕੀ ਕਰਨ ਆਏ ਹੋ? ਜੁੜਿਆ ਹੋਇਆਂ ਦੀ ਸੰਗਤ, ਸਤਸੰਗੀਆਂ ਦੇ ਵਿੱਚ ਆ ਕੇ ਇੱਥੇ ਮਨ ਮਾਂਜਣ ਆਏ ਆਪਾਂ। ਇੱਥੇ ਬੈਠ ਕੇ ਸ਼ਬਦ ਦੀ ਵਿਚਾਰ ਸੁਣੋਗੇ, ਪਰਮੇਸ਼ਰ ਦੀ ਕੀਰਤੀ ਸੁਣੋਗੇ, ਮਨ ਮਾਂਜਿਆ ਜਾ ਰਿਹਾ ਜੇ। ਝੂਠ ਲਹੈ ਜੀਓ ਮਾਂਜੀਐ, ਅਤੇ ਜਿਨ੍ਹਾਂ ਦੇ ਅੰਦਰੋਂ ਇਹ ਝੂਠ ਉੱਤਰ ਗਈ, ਅੰਦਰਲਾ ਮਾਂਜਿਆ ਗਿਆ, ਮੋਖ ਪਿਆਣਾ ਹੋਏ, ਉਹ ਤਾਂ ਮੁਕਤੀ ਦੇ ਦਰ 'ਤੇ ਪਹੁੰਚ ਗਏ, ਜਿਉਂਦਿਆਂ ਮੁਕਤ ਹੋ ਗਏ। ਬੇਨਤੀ ਕਰਾਂ, ਮਨੁੱਖ ਨੂੰ ਸਾਰੀ ਧਰਤੀ ਦਾ ਸਰਦਾਰ ਕਿਹਾ ਜੇ। ਅਵਰ ਜੂਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ, ਜਾਂ ਸਰਦਾਰੀ ਕਾਹਦੀ ਸੀ? ਜੇ ਤੂੰ ਮਨੁੱਖ ਹੋ ਕੇ ਮਨੁੱਖਤਾ ਨਹੀਂ ਕਮਾਈ ਅਜੇ ਤੱਕ, ਬੰਦਾ ਹੋ ਕੇ ਤੇਰੇ ਅੰਦਰ ਬੰਦਗੀ ਨਹੀਂ ਆਈ, ਫਿਰ ਕਾਹਦਾ ਬੰਦਾ ਤੂੰ? ਕਰਤੂਤ ਪਸ਼ੂ ਕੀ ਮਾਨਸ ਜਾਤ, ਲੇਵਲ ਮਨੁੱਖ ਦਾ ਲਾਇਆ ਅਤੇ ਕਿਰਿਆਵਾਂ ਪਸ਼ੂਆਂ ਵਾਲੀਆਂ ਕਰ ਰਹੇ, ਉਹ ਵੀ ਖਾ ਰਹੇ ਨੇ, ਪੀ ਰਹੇ ਨੇ, ਸੌਣੇ ਰਹੇ ਨੇ ਅਤੇ ਭੋਗ ਰਹੇ ਨੇ, ਇਸ ਤੋਂ ਅੱਗੇ ਜੀਵਨ ਨਹੀਂ ਪਸ਼ੂਆਂ ਦਾ। ਅਤੇ ਅਸੀਂ ਵੀ ਇਹ ਕੁਛ ਕਰ ਰਹੇ ਹਾਂ, ਖਾ ਲਿਆ, ਪੀ ਲਿਆ, ਸੌਣ ਲਿਆ ਅਤੇ ਭੋਗ ਲਏ। ਅੱਜ ਕਹਿ ਗਏ ਪਸ਼ੂ ਮਿਲੈ ਚੰਗਿਆਈਆਂ, ਖੜ ਖਾਵੇਂ ਅੰਮ੍ਰਿਤ ਦੇ, ਤੂੰ ਧਰਤੀ ਦਾ ਸਿਕਦਾਰ ਬਣਿਆ, ਪਸ਼ੂ ਤੇਰੇ ਨਾਲੋਂ ਚੰਗੇ ਨੇ, ਉਹਨਾਂ ਨੂੰ ਸ਼ਾਬਾਸ਼ ਹੈ। ਘਾਹ ਪੱਠਾ ਖਾ ਕੇ ਫਿਰ ਅੰਮ੍ਰਿਤ ਰੂਪੀ ਦੁੱਧ ਦੇ ਰਹੇ ਨੇ, ਖਾਂਦੇ ਘਾਹ ਨੇ, ਖੜ ਖਾਵੇਂ ਅੰਮ੍ਰਿਤ ਦੇ ਅਤੇ ਅੰਮ੍ਰਿਤ ਰੂਪੀ ਦੁੱਧ ਦੇ ਰਹੇ ਨੇ, ਸ਼ਾਬਾਸ਼ ਹੈ ਪਸ਼ੂਆਂ ਨੂੰ। ਅਤੇ ਮੇਰੇ ਵਰਗਾ ਨਾਮ ਤੋਂ ਵੀ ਹੋਣਾ ਮਨੁੱਖ, ਨਾਮ ਵਿਹੂਣੇ ਆਦਮੀ ਤ੍ਰਿਗ ਜੀਵਨ ਕਰਮ ਕਰੇ, ਉਹਨਾਂ ਦਾ ਜੀਵਨ ਫਿਟਕਾਰ ਜੇ। ਤ੍ਰਿਗ ਸ਼ਬਦ ਕਹਿੰਦੇ ਨੇ ਫਿਟਕਾਰ ਨੂੰ, ਲਾਹਨਤ ਪਾਈ ਹੈ। ਪੰਥ ਰਤਨ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲੇ ਵਿਚਾਰਾਂ ਵਿੱਚ ਕਹਿੰਦੇ ਸੀ, ਜੇ ਖਾਣਾ ਖਾਣ ਤੋਂ ਪਹਿਲਾਂ ਵਾਹਿਗੁਰੂ ਨਹੀਂ ਜਪਿਆ, ਤੇਰਾ ਖਾਣਾ ਵੀ ਮੈਲਾ, ਜੇ ਤ੍ਰਿਗ ਹੈ ਖਾਣਾ। ਤਨ 'ਤੇ ਨਵਾਂ ਬਸਤਰ ਪਾਇਆ, ਪੁਸ਼ਾਕ ਪਾਈ ਹੈ, ਜੇ ਵਾਹਿਗੁਰੂ ਕਹਿ ਕੇ ਨਹੀਂ ਪਹਿਨਿਆ, ਤੇਰਾ ਪਹਿਨਣਾ ਵੀ ਮੈਲਾ, ਜੇ ਤ੍ਰਿਗ ਹੈ।
तेरा सौण तो पहला जे वाहिगुरू कह के नहीं सुते तेरा सौना भी मैं शब्द त्रिग आया जे त्रिग त्रिग खाया त्रिग त्रिग सोया त्रिग त्रिग कापड़ अंग चढ़ाया पहनना भी सौना भी ते खाना भी त्रिग जे मैल है जीवन ही त्रिग है त्रिग जीव है त्रिग जीवास कदा जीवना तेरा नाम विहूने आदमी नाम तो बिना जे जीवन जी रहे हैं त्रिग ही है फिटकारी जे संसार पूजा ली चंदन लेके जा रहे है कोई फुल तोड़ के ले जा रहे है कोई दुध ते भगत रामानंद कहंदे मैं भी चंदन लेके तुर पिया ते रस्ते च मैनू ब्रह्म मिल पे पुछया किधर चलिया कहंदे मिलन चलिया जी कहंदे ब्रह्म ने कहा मैं तां तेरे मन दे अंदर वसिया होया अंदर बैठा बाहर कित्थे लभ रहे हैं पूजन चाली ब्रह्म ठाए सो ब्रह्म बतायो गुर मन ही माए मैं तां तेरे अंदर वसदा ते भगत रविदास कहंदे हुण ना मेरे कोल दुध है ना मेरे पास चंदन है ना मेरे कोल फुल ने हुण दसो मैं पूजा किवें करां अगले शब्द भगत रविदास एक दी पूजा किवें कीती किवें एक नूं रजाया शब्द विच कह गए माई गोविंद पूजा कहां लै चरावो अवर ना फूल अनूप ना पावो माई गोविंद पूजा कहां लै चरावो माई गोविंद पूजा कहां लै चरावो Yeah.
संगा बिख अमृत वसे एक संग Yeah.
गुरप्रसाद निरंजन ने जूठा कर दिता, फुल नू पवरा सुंग गया ते मछली ने जल नू गंदा कर दिता। ये तिने वस्तुआं पेटा करन जोगियां नहीं रहियां। चंदन दे दुआले सप लिपटे हुंदे ने ते सप्पां ने चंदन नू भी जूठा कर दिता। भगत रविदास कहिंदे हुण मैं ਕਿਹੜੀ ਭੇਟਾ ਅੱਗੇ ਰੱਖਾਂ, ਮੇਰਾ ਸਾਈਂ ਰੀਝ ਪਵੇ। ਮੇਰੇ ਕੋਲ ਇੱਕੋ ਹੀ ਭੇਟਾ ਹੈ, ਤਨ ਮਨ ਅਰਪੋ ਪੂਜ ਚੜਾਵੋ ਗੁਰ ਪ੍ਰਸਾਦ ਨਿਰੰਜਨ ਪਾਵੋ। ਮੈਂ ਆਪਣਾ ਆਪ ਮਾਲਕ ਦੇ ਚਰਨਾਂ 'ਤੇ ਭੇਟਾ ਕਰ ਦੇਣਾ। ਆਗਿਆਕਾਰੀ ਹੀ ਪੁਜਾਰੀ ਹੁੰਦਾ ਜੇ, ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਇੱਕ ਪਿਤਾ ਦੇ ਦੋ ਪੁੱਤਰ ਨੇ, ਸਰਦੀਆਂ ਆਈਆਂ ਅਤੇ ਪਿਤਾ ਨੇ ਆਪਣੇ ਦੋਨੋਂ ਪੁੱਤਰਾਂ ਨੂੰ ਚਿੱਠੀ ਲਿਖੀ, ਮੈਨੂੰ ਗਰਮ ਕੱਪੜੇ ਭੇਜ ਦਿਓ। ਹੁਣ ਦੋਨਾਂ ਪੁੱਤਰਾਂ ਨੇ ਚਿੱਠੀ ਪੜ੍ਹੀ, ਇੱਕ ਪੁੱਤਰ ਨੇ ਚਿੱਠੀ ਨੂੰ ਮੱਥਾ ਟੇਕਿਆ, ਬਾਰੀ 'ਚ ਰੱਖ ਦਿੱਤੀ, ਰੋਜ਼ਾਨਾ ਜੋਤਾਂ ਜਗਾ ਰਿਹਾ, ਧੂਫ ਬੱਤੀ ਕਰ ਰਿਹਾ, ਮੇਰੇ ਬਾਪੂ ਦੀ ਚਿੱਠੀ ਹੈ। ਦੂਸਰੇ ਬੇਟੇ ਨੇ ਜੋ ਲਿਖਿਆ ਸੀ ਚਿੱਠੀ ਵਿੱਚ ਫੌਰਨ ਗਰਮ ਕੱਪੜੇ ਭੇਜ ਦਿੱਤੇ। ਹੁਣ ਬਾਪੂ ਕਿਤੇ ਤਾਂ ਖੁਸ਼ ਹੋਇਆ, ਜੋ ਚਿੱਠੀ ਵਿੱਚ ਲਿਖਿਆ ਸੀ ਭੇਜ ਦਿੱਤਾ, ਉਸੇ 'ਤੇ ਖੁਸ਼ ਹੋਏਗਾ ਨਾ।
ਜਿਹੜਾ ਚਿੱਠੀ ਨੂੰ ਮੱਥਾ ਟੇਕ ਰਿਹਾ, ਜੋਤਾਂ ਜਗਾ ਰਿਹਾ, ਧੂਫ ਬੱਤੀ ਕਰ ਰਿਹਾ, ਉਸ 'ਤੇ ਕੁਛ ਨਹੀਂ ਹੋਏਗਾ। ਕਿਤੇ ਅਸੀਂ ਤਾਂ ਨਹੀਂ ਕਰ ਰਹੇ ਕੁਛ। ਧੰਨ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਜੇ, ਨਮਸਕਾਰ ਕਰਨੀ ਪਏਗੀ। ਪਰ ਕੇਵਲ ਧੂਫ ਬੱਤੀ ਹੀ ਜਗਾਈ ਜਾਈਏ, ਅਸੀਂ ਜੋਤਾਂ ਜਗਾਈ ਜਾਈਏ, ਖਿਮਾ ਕਰਨਾ, ਤੁਧ ਨੋ ਨਿਵਣ ਮੰਨਣ ਤੇਰਾ ਨਾਉ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ, ਉਸਦੀ ਗੱਲ ਮੰਨਣੀ ਜੇ। ਪੀਵੋ ਪਹੁਲ ਖੰਡ ਤਾਰ ਹੋਏ ਜਨਮ ਸੁਹੇਲਾ। ਕਿਤਨੇ ਸਾਲ ਹੋ ਗਏ ਬੋਲ ਕੰਨੀ ਪੈਂਦੇ ਆ ਕਿ ਸਾਰਿਆਂ ਨੇ ਅੰਮ੍ਰਿਤ ਛਕ ਲਿਆ ਸੀ, ਨਹੀਂ ਨਾ ਛਕਿਆ ਤੇ ਕਿੱਥੋਂ ਅਸੀਂ ਗੁਰੂ ਦੇ ਸਿੱਖ ਹਾਂ। ਰੋਮ ਰੋਮ ਮੈਂ ਵਸਿਆ ਮੁਰਾਰ, ਰੱਬ ਰੋਮਾਂ 'ਚ ਵੱਸਦਾ ਕਿਸੇ ਸਾਰੇ ਸਾਬਤ ਸੂਰਤਾਂ। ਰੋਮਾਂ ਦੀ ਵੇਦ ਵੀ ਤਾਂ ਨਹੀਂ ਕੀਤੀ। ਜਿੱਤ ਪੀਤਾ ਮਤ ਦੂਰ ਹੋਏ, ਵਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋ ਧੱਕੇ ਖਾਏ। ਸ਼ਰਾਬ ਬਾਰੇ ਬਚਨੇ ਧੰਨ ਗੁਰੂ ਗ੍ਰੰਥ ਸਾਹਿਬ 'ਚ, ਆਪਣੇ ਅਤੇ ਪਰਾਏ ਦੀ ਪਹਿਚਾਣ ਨਹੀਂ। ਅੱਗੇ ਜਾ ਕੇ ਰੱਬ ਹੀ ਕਹਿੰਦਾ ਦਫਾ ਹੋ ਜਾ, ਇਹ ਰਾਕਸ਼ਾਂ ਦਾ ਭੋਜਨ ਨਸ਼ਾ ਲੈ ਰਹੇ ਹਾਂ। ਜਿੱਤ ਪੀਤਾ ਖਸਮ ਵਿਸਰੈ, ਦਰਗਹਿ ਮਿਲੈ ਸਜਾਏ। ਸ਼ਰਾਬ ਬਾਰੇ ਬਚਨ ਨੇ, ਝੂਠਾ ਮਦ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਜਿੱਥੋਂ ਤੱਕ ਕੋਈ ਹੋ ਸਕੇ ਜੀਵਨ ਵਿੱਚ ਨਸ਼ਾ ਨਾ ਕਰੀ, ਅਤੇ ਮੱਥੇ ਗੁਰੂ ਗ੍ਰੰਥ ਸਾਹਿਬ ਨੂੰ ਟੇਕੀ ਜਾਵਾਂ, ਦਿਨ ਰਾਤ ਗੁਰਦੁਆਰੇ ਵੀ ਆਵਾਂ ਅਤੇ ਸ਼ਰਾਬੀ ਪੀ ਜਾਵਾਂ ਠੇਕੇ 'ਤੇ, ਨਾਈ ਦੀ ਦੁਕਾਨ 'ਤੇ ਖੜਾ, ਕਾਹਦਾ ਸਿੱਖਾਂ ਮੈਂ, ਗੁਰੂ ਨਹੀਂ ਮੰਨਦੇ। ਕਿੱਥੇ ਤਾਂ ਲਕੀਰ ਖਿੱਚੀ ਹੈ ਉਹਨਾਂ, ਕਿਤੇ ਰਹਿਤਨਾਮੇ ਪੜ੍ਹੋ। ਪਰ ਨਾਰੀ ਜੂਆ ਅਸਤ, ਧੰਨ ਗੁਰੂ ਗੋਬਿੰਦ ਸਿੰਘ ਦੇ ਬਚਨ ਨੇ, ਚੋਰੀ ਮਦਰਾ ਜਾਨ। ਪਰ ਨਾਰੀ ਦਾ ਸੰਗ, ਜੂਆ ਖੇਡਣਾ, ਕੂੜ ਨਾਲ ਨਿਉ ਕਰਨਾ, ਚੋਰੀ ਕਰਨੀ ਅਤੇ ਸ਼ਰਾਬ ਪੀਣੀ ਮਦਰਾ। ਪਾਂਚ ਐਬ ਜੇ ਜਗਤ ਮੈਂ, ਤਜੈ ਸੋ ਸਿੰਘ ਸਜਾਨ। ਕਲਗੀਆਂ ਵਾਲੇ ਕਹਿੰਦੇ ਪੰਜ ਬੜੇ ਵੱਡੇ ਪਾਪ ਜੇ ਦੁਨੀਆ ਵਿੱਚ, ਜਿਹੜਾ ਛੱਡੇਗਾ ਉਹ ਮੇਰਾ ਪਿਆਰਾ ਹੋਏਗਾ, ਮੇਰਾ ਲਾਡਲਾ ਹੋਏਗਾ। ਅਸੀਂ ਆਪਣੇ ਆਪ ਨੂੰ ਐਨਾਲਿਸਿਸ ਕਰਨਾ ਹੈ, ਗੁਰੂ ਕੇ ਕਹਾਉਣ ਵਾਲੇ ਹੋ। ਜਦੋਂ ਤੱਕ ਅਸੀਂ ਗੁਰੂ ਅਨੁਸਾਰ ਜੀਵਨ ਨਹੀਂ ਬਤੀਤ ਕਰਾਂਗੇ, ਗੁਰੂ ਦੀ ਸੋਚ ਅਨੁਸਾਰ ਸਿਧਾਂਤਾਂ 'ਤੇ ਪਹਿਰਾ ਨਹੀਂ ਦੇਵਾਂਗੇ, ਕੁਛ ਨਹੀਂ ਬਣਨਾ ਸਾਡਾ, ਉਮਰਾਂ ਲੰਘ ਗਈਆਂ। ਫਿਰ ਤਰ ਸੰਕਲਪ ਕਰੀਏ ਕਿ ਵਾਕਿਆ ਗੁਰੂ ਦੇ ਦਰ 'ਤੇ ਪ੍ਰਵਾਨ ਹੋਣ ਆਏ ਹਾਂ। ਫਿਰ ਜੋ ਗੁਰੂ ਕਹਿ ਰਹੇ ਆ ਨਾ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਇਹ ਹੈ ਗੁਰੂ ਨੂੰ ਮੱਥਾ ਟੇਕਣਾ, ਇਹ ਹੈ ਗੁਰੂ ਦੇ ਹੋਣਾ। ਜੋ ਗੁਰ ਕਹੈ ਸੋਈ ਪਲ ਮਾਨੋ, ਹਰ ਹਰ ਕਥਾ ਨਿਰਾਲੀ। ਅੱਜ ਫਿਰ ਪ੍ਰਣ ਕਰਕੇ ਜਾਇਓ ਮੇਰੀਆਂ ਸਤਿਕਾਰਯੋਗ ਭੈਣਾਂ ਬੈਠੀਆਂ, ਅੱਜ ਤੋਂ ਬਾਅਦ ਆਈਬ੍ਰੋ ਨਹੀਂ ਬਣਾਉਣੇ, ਜੇ ਕਲਗੀਆਂ ਵਾਲੇ ਦੇ ਧੀ ਅਤੇ ਪੁੱਤਰ ਬਣਨਾ। ਮੇਰੇ ਵੀਰ ਬੈਠੇ ਨੇ, ਅੱਜ ਤੋਂ ਬਾਅਦ ਅਸੀਂ ਨਾਈ ਦੀ ਦੁਕਾਨ 'ਤੇ ਨਹੀਂ ਜਾਣਾ, ਸ਼ਰਾਬ ਦੇ ਠੇਕੇ 'ਤੇ ਨਹੀਂ ਜਾਣਾ, ਨਸ਼ਾ ਨਹੀਂ ਕਰਾਂਗੇ। ਫਿਰ ਖੇਡ ਬਣੇਗੀ, ਫਿਰ ਜੀਵਨ ਬਦਲਣਗੇ। ਕਹਿਣ ਨਾਲ ਸੁਣਨ ਨਾਲ ਕੁਛ ਨਹੀਂ ਹੁੰਦਾ, ਇਸ ਰਾਹ 'ਤੇ ਤੁਰਨਾ ਪਏਗਾ। ਜਿਹੜੇ ਤੁਰਨਗੇ ਅਸੀਂ ਸੁਣਨ ਨੂੰ ਮਿਲੇਗੀ, ਗੁਰੂ ਉਹਨਾਂ 'ਤੇ ਖੁਸ਼ ਹੋਣਗੇ। ਯਤਨ ਕਰੀਏ। ਆਪ ਜੀ ਦੇਖ ਰਹੇ ਹੋ ਪਟਿਆਲਾ ਟੀਵੀ, ਪਟਿਆਲਾ ਟੀਵੀ ਜੋੜੇ ਆਪ ਜੀ ਨੂੰ ਸੋਹਣੇ ਪੰਜਾਬ ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ ਪਟਿਆਲਾ ਟੀਵੀ।